ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ ਸਾਡੇ ਪਾਸ ਕਾਲਰ ਨੇ ਸੁਣਦੇ ਆ ਉਹਨਾਂ ਦੀ ਗੱਲਬਾਤ ਕੀ ਕਹਿਣਾ ਚਾਹੁੰਦੇ ਨੇ ਹੈਲੋ ਦੇਸ਼ ਪੰਜਾਬ Yes, yes, sir, I'm good. What is your question? Okay. Okay. Wapis chala gaya apni marzi se ya deport hokar? Okay. That's right. ये गलती है सर सर ये गलती है मैं आपको थोड़ा सा क्लियर कर दूं कि यू आर कॉलिंग फ्रॉम यूएस कहां से कॉल यू आर कॉलिंग फ्रॉम कैलिफोर्निया यूएस सो दैट पीपल कैन अंडरस्टैंड बिकॉज अदर पीपल आर ऑल्सो मे बी लिसनिंग इन ऑन रेडियो सो दोस्त आपका अपनी मर्जी से वापस चला गया कनाडा से वापस चला गया 2013 में तो 2014 में अब उसने शादी करके वो दोबारा आ रहा है और उसने उसका जो वीजा रिफ्यूज हो गया क्योंकि कैनेडियन हाई कमीशन ने कहा कि आपने पहली चीज बताई नहीं पहला का जो आपने जो ट्रिप के बारे में बताया नहीं इसलिए वो उन्होंने मना कर दिया इज दैट राइट यही है ना हाँ ओके दिस इज कॉल्ड मिस रिप्रेजेंटेशन ब्रदर ये कनाडा में भी है और अमेरिका में भी है अगर पुरानी कोई विजिट हुई है या छोड़ो विजिट भी छोड़ो अगर आपने पुराना अप्लाई किया है और चाहे तो वो वीजा उस वक्त मिला था या रिफ्यूज हुआ था या कुछ भी हुआ था लेकिन अगर उसका अपने बयान नहीं करोगे दूसरी अगली एप्लीकेशन में सो दिस इज अ ब्लेटेंट क्लियर वायलेशन ऑफ इमिग्रेशन एक्ट सेक्शन 40 मिस रिप्रेजेंटेशन कहते हैं अमेरिका के भी उसमें भी इमिग्रेशन नेशनल एक्ट में है तो उसके लिए शुक्र करो कि उन्होंने 5 years के लिए बैन नहीं किया That's right. 30 days का आपको मौका दिया है सफाई देने के लिए हाँ उसमें आपको सिंपल्स करके हाथ जोड़ के माफी मांग लेने चाहिए थी उनको वीजा ऑफिसर को भाई कि सॉरी आई हैड नो नॉलेज मे बी आई फॉरगॉट और आई डिड नॉट नो इट वाज इम्पोर्टेंट टू मेंशन जो जो हुआ है सारा जब जब कहें सब बता दो तो बच जाएंगे बैन से Yeah, it is not important. No, I understand. It is not important कि वो कैसे आया था, क्यों आया था, fraud से आया था या अच्छे से आया था कैसे. It is not important कैसे आया था. बस इतना important है कि उसको disclose किया जाए कि हम आए थे और जैसे कि आया था जैसे आपने आया था. ये अगर इसको omit करते हैं तो this is a very serious violation in immigration act. बस इतना ही इतना कर दो आपका काम हो जाएगा या नो प्रॉब्लम अगर फिर भी उनको कोई रिफ्यूज होता है कुछ ऐसा होता है तो यू कैन ऑलवेज कॉल मी यू कैन सेंड मी एन ईमेल आई यू नो वी कैन टेक इट फॉर दैट हाँ when
when the refusal is ke study purpose is not reasonable, iska matlab to ye hota hai ke bona fide study ke establish nahi ho rahe hain. Agar maine account, main example de raha hu, agar maine accountancy padhi hai aur uske baad maine agar 12th mein agar bachelor's mein accountancy padhi hai aur main master's degree kisi aur ka kar raha hu, to visa officer is confused ke this does not form a progressive plan of my study. So that's why they think ke aap serious student nahi ho, isliye unko aapko ek serious jo usi related agar subject lena chahiye, to that is the better idea. Well, visa milne ke chances hai ke nahi hai, I cannot predict this way, but at least ek ye jo refusal jo reason hai wo kat jayega, wo hat jayega. Thank you, take care. Thank you, bye bye. We have to mention ki assi purani application kar chuke hain. I cannot assume ki bhi kisi nu pata nahi lagega assi nahi dasde. Nahi, par that's right, feed te hoega, par lokan da is tarah hai ki bhi purana na ho gaya ji, 10 saal ho gaya ji, 20 saal ho gaya, chaddo kisi nu ki pata chalega. Acha mud ke fir India bhi is tarah bhi hunda ki ji, oh te ji passport hi khatam ho gaya ji, ose passport guach gaya ji, kisi nu ki pata na, ote vich stamp lagi na, kisi nu pata hi nahi hai. ਜੇ ਪਾਸਪੋਰਟ ਹੀ ਨਹੀਂ ਹੈ, ਪਾਸਪੋਰਟ ਨੰਬਰ ਵੀ ਫਰਕ ਹੈ, ਤੇ ਨਾਮ ਵੀ ਕਿਤੇ ਸਿੰਘ ਦਾ ਸੰਧੂ ਹੋ ਗਿਆ, ਸੰਧੂ ਦਾ ਕੁਝ ਹੋਰ ਹੋ ਗਿਆ, ਛੱਡੋ ਕੀ ਕਰਨਾ. ਇਸ ਤੋਂ ਬੈਟਰ ਹੈ ਕਿ ਵੀਜ਼ਾ ਤੇ ਲਾਓ, ਇਹਦਾ ਕਰਕੇ ਬਈ ਇਹਦਾ ਕਰਕੇ ਵੀਜ਼ਾ ਨਾ ਰਿਫਿਊਜ਼ ਹੋ ਜਾਏ, ਇਸ ਕਰਕੇ ਲੋਕੀ ਦੱਸ ਹੋਣ ਤੇ. ਐਨੀਵੇ, ਹੈਲੋ ਦੇਸ਼ ਮੇਂ ਆਪ ਜੀ, ਸਤਿ ਸ੍ਰੀ ਅਕਾਲ ਮਾਨ ਸਾਹਿਬ, ਕੀ ਹਾਲ ਚਾਲ? ਹਾਂਜੀ ਹਾਂਜੀ, ਦੱਸੋ. ਅੱਛਾ, ਉਹ ਕਿਵੇਂ ਜੀ? ਮੈਂ ਦਰਾਵੇ ਪੈਰਿਕ ਦਾ ਪੱਕੀ ਆਵਾਂ ਨਾਲ ਲੈ ਕੇ ਆਏ ਨੇ ਆਪਾਂ. ਅੱਛਾ, ਇੰਡੀਆ ਦੇ ਦੋ ਵੇ ਵਿਆਹ ਹੋਏ ਜਾਨੀ ਜੀ? ਹਾਂ, ਇੱਕ ਦਾ ਪੱਕੀ ਦਾ ਨਾਂ ਆ ਗਿਆ. ਅੱਛਾ, ਜੇ ਤੁਸੀਂ ਰਹਿ ਗਏ ਉਹਨੇ ਸੁਪਰਵਿਜ਼ਰ ਦੇ ਤੁਹਾਨੂੰ ਪਾ ਲਓ. ਸੁਪਰ ਵੀਜ਼ੇ ਤੇ ਜਿਵੇਂ ਘਰੇ ਰੋਟੀ ਪਕਾਈ ਜਾਓ ਤੇ ਕੰਮ ਵੀ ਜਾਓ. ਫਿਰ ਅਗਰ ਜੇ ਮੈਰਿਜ ਹੀ ਅਗਰ ਮੈਰਿਜ ਐਕਸੈਪਟੇਬਲ ਨਹੀਂ ਹੈ ਤੇ ਮੈਰਿਜ ਅਗਰ ਜੋ ਮੈਰਿਜ ਕਰਕੇ ਜਿਹੜਾ ਤੁਸੀਂ ਸਟੇਟਸ ਮਦਰ ਹੈ ਗ੍ਰੈਂਡ ਮਦਰ ਨੂੰ ਦੇ ਰਹੇ ਹੋ, ਉਹ ਸਟੇਟਸ ਹੀ ਖਤਮ ਹੋ ਜਾਏਗਾ. ਅੱਛਾ, ਤੁਸੀਂ ਕੋਈ ਰੀਅਲ ਕੇਸ ਹੈ ਸਰ? ਤੁਹਾਡੇ ਕੋਈ ਲਾਈਵ ਐਗਜ਼ਾਮਪਲ ਹੈ ਇੱਥੇ? ਅੱਛਾ ਜੀ, ਮਿਹਰਬਾਨੀ ਮਾਨ ਸਾਹਿਬ, ਥੈਂਕ ਯੂ ਅਗਰ ਕੋਈ ਟੂਰਿਸਟ ਵੀਜ਼ਾ ਤੇ ਇੱਥੇ ਆਏਗਾ, ਸਟੇ ਇਨ ਕੈਨੇਡਾ ਇਮੀਗ੍ਰੈਂਟ, ਵਾਟ ਡਸਨਟ ਮੇਕ ਸੈਂਸ ਕਿ ਆਈ ਥਿੰਕ ਮੇਰੇ ਕੋਲ ਟੂਰਿਸਟ ਵੀਜ਼ਾ ਤੇ ਕਨਵਰਟ ਕੋਈ ਹੋ ਜਾਏਗਾ, ਸਟੂਡੈਂਟ ਵੀਜ਼ਾ ਯਾਰ ਰਿਫਿਊਜ਼, ਸਭ ਕੁਝ ਹੋ ਸਕਦੇ, ਪੋਸਿਬਿਲਟੀਜ਼ ਆ ਓਪਨ, ਪਰ ਉਹ ਕਾਮਯਾਬ ਹੋਏਗਾ ਨਹੀਂ ਹੋਗਾ ਦੈਟਸ ਅ ਡਿਫਰੈਂਟ ਮੈਟਰ, ਪਰ ਹਾਂ ਯੂ ਕੈਨ ਅਪਲਾਈ
ਕੋਈ ਇਹ ਤਾਂ ਐਕਚੁਅਲੀ ਮੈਂ ਇੱਕ ਵੀਡੀਓ ਵੀ ਬਣਾਇਆ ਸੀ ਕਿ ਇਹ ਪੰਜਾਬੀਆਂ ਦਾ ਸਭ ਤੋਂ ਪਸੰਦੀਦਾ ਮੋਸਟ ਪਾਪੂਲਰ ਕੁਐਸਚਨ ਇਹ ਹੈ ਕਿ ਭਾਅ ਜੀ ਅਸੀਂ ਟੂਰਿਸਟ ਵੀਜ਼ਾ 'ਤੇ ਇੱਥੇ ਪਹੁੰਚ ਗਏ ਹਾਂ, ਅਸੀਂ ਹੁਣ ਇੱਥੇ ਪੱਕੇ ਕਿੱਦਾਂ ਹੋਣਾ? ਮਤਲਬ ਕਿ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਉੱਥੋਂ ਅਸੀਂ ਟੂਰਿਸਟ ਵੀਜ਼ਾ ਦਾ ਫੋਰਮ ਭਰਦੇ ਹਾਂ, ਅਸੀਂ ਲਿਖਦੇ ਹਾਂ ਬਹੁਤ ਸ਼ਾਨ ਨਾਲ ਕਿ ਵੀ ਸਾਡੇ 'ਤੇ ਇੱਥੇ ਬੇਸ ਹੀ ਬਹੁਤ ਹੈ ਜੀ, ਸਾਡੇ ਕੋਲ ਪੈਸਾ ਹੀ ਬਹੁਤ ਹੈ, ਸਾਡੇ ਕੋਲ ਜੀ ਕਮਾਈ ਬਹੁਤ ਹੈ, ਦੇਖੋ ਜੀ ਜ਼ਮੀਨ ਹੈ ਜੀ, ਦੇਖੋ ਜੀ ਐਸੈਟ ਹੈ, ਪੈਨਸ਼ਨ ਹੈ ਵਗੈਰਾ ਹੈ, ਸਾਨੂੰ ਤਾਂ ਪੈਸੇ ਦੀ ਕੋਈ ਕਮੀ ਨਹੀਂ, ਪੈਸੇ ਸਾਡੇ ਭਰਪੂਰ ਭਰੇ ਪਏ ਹੈ ਭੰਡਾਰ, ਲੇਕਿਨ ਅਸੀਂ ਜਾਣਾ ਹੈ ਕੈਨੇਡਾ ਸਿਰਫ ਸ਼ੋਪਿੰਗ ਕਰਨ ਜਾਣਾ ਹੈ, ਬਰਥਡੇ ਅਟੈਂਡ ਕਰਨਾ ਜਾਣਾ ਜੀ, ਫਲਾਨੀ ਗ੍ਰੈਜੂਏਸ਼ਨ ਪਾਰਟੀ ਹੈ ਉਹ ਕਰਨ ਜਾਣਾ ਜੀ, ਬੱਚੇ ਦੀ ਕੋਈ ਪ੍ਰੈਗਨੈਂਸੀ ਹੈ, ਕਿਸੇ ਕੁਝ ਮਿਲਣਾ ਹੈ, ਉਸ ਤਰ੍ਹਾਂ ਘਰ 'ਚ ਕੋਈ ਉਹਨੂੰ ਮਿਲਣ ਜਾਣਾ ਹੈ, ਗ੍ਰਹਿ ਪ੍ਰਵੇਸ਼ ਹੈ ਉਹਨੂੰ ਮਿਲ ਕਰਨ ਜਾਣਾ ਹੈ, ਅਤੇ ਬਸ ਗਏ ਤਾਂ ਆਏ ਹਫ਼ਤੇ ਲਈ ਗਏ, ਦੋ ਅਗਲੇ ਹਫ਼ਤੇ ਆ ਗਏ, ਬਸ ਇਹ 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 ਸਾਡਾ ਇੱਕ ਨੋਰਮਲ ਇੱਕ ਪੈਟਰਨ ਹੈ ਦਰਖਾਸਤ ਦੇਣ ਦਾ। ਲੇਕਿਨ ਇੱਥੇ ਆਉਂਦੇ ਹੀ ਸਾਰ ਉਹੀ ਜਿਹੜੀ ਗੱਲਾਂ ਜਿਹੜੀਆਂ ਸਾਰੇ ਕਫੂਰ, ਅਤੇ ਬਸ ਅਗਲੇ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਅਸੀਂ ਇੱਥੋਂ ਵਾਪਸ ਨਹੀਂ ਜਾਣਾ, ਕਿਸੇ ਵੀ ਤਰੀਕੇ ਨਾਲ ਅਸੀਂ ਇੰਡੀਆ ਵਾਪਸ ਨਹੀਂ ਜਾਣਾ। ਅਤੇ ਉਹ ਜਿਹੜਾ ਸਵਾਲ ਜਿਹੜਾ ਪੁੱਛ ਰਹੇ ਸੀ ਨਾ ਕਿ ਵੀ ਕੋਈ ਕਿ ਵੀ ਟੂਰਿਸਟ ਵੀਜ਼ਾ ਨੂੰ ਅਸੀਂ ਕਿੱਦਾਂ ਕਨਵਰਟ ਕਰ ਲਈਏ ਜੀ, ਵਰਕ ਵੀਜ਼ਾ ਕੋਈ LMIA ਮਿਲ ਜਾਏ, ਕੋਈ ਜੀ ਸਟੱਡੀ ਵੀਜ਼ਾ ਮਿਲ ਜਾਏ, ਕੋਈ ਜੀ ਹੋਰ ਕੋਈ ਇਸ ਤਰ੍ਹਾਂ ਦੀ ਤਬਦੀਲ ਹੋ ਜਾਏ, ਰੈਫਿਊਜੀ ਕੁਛ ਹੋ ਜਾਏ। ਅਤੇ ਬਈ ਉਹਨਾਂ ਨੂੰ ਤੁਸੀਂ ਇਹ ਪੁੱਛੋ ਕਿ ਵੀ ਜਿਹੜਾ ਤੁਸੀਂ ਉਹ ਕਹਾਣੀਆਂ ਦੱਸ ਕੇ ਆਏ ਸੀ ਟੂਰਿਸਟ ਵੀਜ਼ਾ ਵਿੱਚ, ਉਹ ਸਾਰਾ ਬਿਆਨ ਨਹੀਂ ਹੋ ਗਿਆ ਤੁਹਾਡੀ ਫਾਈਲ ਵਿੱਚ? ਤੁਹਾਡਾ ਸਾਰਾ ਪੈਸਾ, ਤੁਹਾਡੀ ਸਾਰੀ ਸ਼ਾਨੋ ਸ਼ੌਕਤ, ਸਾਰੇ ਖਾਨਦਾਨੀ, ਤੁਹਾਡੇ ਐਸੈਟਸ, ਤੁਹਾਡੀ ਜਿਹੜੀ ਇਨਕਮ ਤੇ ਰਿਟਾਇਰਮੈਂਟ ਫਲਾਨਾ ਵਾਲਾ ਹੁੰਦਾ ਨਾ, ਅਮਰਜੋਤ ਜੀ, ਕਿਸੇ ਵਿਅਕਤੀ ਕੋਲ ਮਾਇਆ ਹੈਗੀ ਕਾਫੀ, ਹਾਂ, ਤੇ ਉਹ ਇੱਥੇ ਆ ਕੇ ਆਪਣਾ ਬਦਲ ਲੈਂਦਾ ਵੀ ਚੰਗਾ ਜੀ ਮੈਂ ਇੱਥੇ ਆਇਆ, ਇਹ ਵਧੀਆ ਦੇਸ਼ ਹੈ ਤੇ ਇੱਥੇ ਰਹੀਏ। ਜਿਵੇਂ ਆਪਾਂ ਹੁਣ ਪਿੱਛੇ ਪਤਾ ਲੱਗਾ ਭਾਰਤ ਚੋਂ ਪਤਾ ਨੀ 5000 ਜਿਹੜੇ ਕਰੋੜਪਤੀ ਹੈ ਜੀ ਉਹ ਦੇਸ਼ ਛੱਡ ਕੇ ਬਾਹਰਲੇ ਦੇਸ਼ਾਂ ਚਲੇ ਗਏ। ਸਰ ਜੀ ਆਪਾਂ ਇਹ ਰਾਜਨੀਤਿਕ ਪਹਿਲੂ ਦੇਤਾ ਤੁਸੀਂ ਇਸ ਟੌਪਿਕ ਨੂੰ, ਪਰ ਗੱਲ ਇਸ ਤਰ੍ਹਾਂ ਹੈ ਕਿ ਰਾਜਨੀਤਿਕ ਨਹੀਂ, ਮੇਰਾ ਮਤਲਬ ਵੀ ਲੋਕ ਆ ਰਹੇ ਨੇ, ਜੇ ਇੱਥੇ ਆ ਕੇ ਕਿਸੇ ਬੰਦੇ ਕੋਈ ਬੰਦਾ ਕਹਿੰਦਾ ਜੀ ਠੀਕ ਆ ਮੈਂ ਇੱਥੇ ਰਹਿਣਾ ਚਾਹੁੰਦਾ, ਤੇ ਉਹ ਜਿਹੜੇ ਪੈਸੇ ਲੈ ਕੇ ਆਇਆ ਉਹ ਕਿਸੇ ਨਾ ਕਿਸੇ ਤਰ੍ਹਾਂ, ਅਗਰ ਮੈਂ ਮਤਲਬ ਜੈਨੂਅਨਲੀ ਅਗਲਾ ਕਹਿੰਦਾ ਜੀ ਜ਼ਮੀਨ ਵੇਚ ਕੇ ਮੈਂ 4 ਪੈਸੇ ਮੇਰੇ ਕੋਲ ਹੈਗੇ ਮੈਂ ਇੱਥੇ ਜੇ ਰਹਿ ਸਕਦਾ, ਏਦਾਂ ਦੀ ਕੋਈ ਗੱਲ ਬਣ ਸਕਦੀ? ਏਦਾਂ ਦੀ ਕੋਈ ਗੱਲ ਇਸ ਤਰ੍ਹਾਂ ਹੈ ਕੁਛ ਨਹੀਂ ਹੈ। ਜਿਹੜਾ ਇੱਕ ਬਿਜ਼ਨਸ ਪ੍ਰੋਗਰਾਮ ਹੈ, ਬਿਜ਼ਨਸ ਇਨਵੈਸਟਮੈਂਟ ਪ੍ਰੋਗਰਾਮ, ਉਹਦੇ ਥਰੂ ਤੁਹਾਨੂੰ ਜਾਣਾ ਪਏਗਾ। ਉਹ ਇੱਕ ਦਿਨ ਦਾ ਖੇਡ ਨਹੀਂ ਹੈ, ਉਹਦੇ ਵਿੱਚ ਮਤਲਬ ਕਿ ਮਿਨੀਮਮ ਸਾਲ, ਡੇਢ ਸਾਲ, ਦੋ ਤਿੰਨ ਸਾਲ ਵੀ ਲੱਗ ਸਕਦੇ ਹੈ। ਤੇ ਉਹਦੇ ਐਪਲੀਕੇਸ਼ਨ ਦਾ ਕ੍ਰਾਈਟੀਰੀਆ ਇਸ ਤਰ੍ਹਾਂ ਦਾ ਹੈ ਕਿ ਤੁਹਾਨੂੰ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੈ। ਆ ਕੇ ਤੁਸੀਂ ਅਗਰ ਜੇ ਸਪੋਜ਼ ਤੁਸੀਂ ਬਿਜ਼ਨਸ ਬਾਏ ਕਰਨਾ, ਤੁਸੀਂ ਕੋਈ ਗੈਸ ਸਟੇਸ਼ਨ ਬਾਏ ਕਰਨਾ ਹੈ, ਕੋਈ ਹੋਟਲ ਵਾਲਾ ਬਾਏ ਕਰਨਾ, ਤੁਸੀਂ ਟੂਰਿਸਟ ਵੀਜ਼ਾ 'ਤੇ ਆਏ ਹੋ, ਤੁਸੀਂ ਆ ਕੇ ਦੇਖ ਜਾਓ, ਹਫ਼ਤੇ ਦੋ ਹਫ਼ਤੇ ਬਾਅਦ ਦੇਖ ਜਾਓ, ਸਾਰਾ ਚੈੱਕ ਕਰਦਾ, ਹਾਂ ਵੀ ਠੀਕ ਹੈ ਜੀ ਇਹਦਾ ਆਪਾਂ ਇੱਕ ਡੀਲ ਕਰ ਲੈਣੀ ਹੈ ਵੀ ਮੈਂ ਗੈਸ ਸਟੇਸ਼ਨ ਖਰੀਦ ਲੈਣਾ। ਆਮ ਜਸਟ ਗਿਵਿੰਗ ਸਮਾਲ ਐਗਜ਼ਾਮਪਲ, ਗੈਸ ਸਟੇਸ਼ਨ ਹੈ ਜੀ $500,000 ਵਟਐਵਰ, ਤੁਸੀਂ ਬਿਆਨਾ ਦੇ ਕੇ ਆਪਣਾ ਰੀਅਲ ਸਟੇ ਡੀਲ ਕਰ ਜਾਓ ਕਿ ਵੀ ਮੈਂ ਇਹ ਲੈ ਲੈਣਾ, ਸਬਜੈਕਟ ਟੂ ਮੇਰਾ ਇਮੀਗ੍ਰੇਸ਼ਨ ਹੋ ਜਾਏਗਾ, ਲੈ ਲੈਣਾ। ਉਹਦੇ ਬਾਅਦ ਤੁਸੀਂ ਘਰ ਜਾਓ ਆਪਣੇ ਵਾਪਸ ਹਿੰਦੁਸਤਾਨ ਜਾਓ, ਉੱਥੇ ਜਾ ਕੇ ਫਿਰ ਐਪਲੀਕੇਸ਼ਨ ਪੁੱਟ ਅਪ ਕਰੋ ਪ੍ਰੋਪਰਲੀ ਇਨ ਪ੍ਰੋਪਰ ਚੈਨਲ, ਐਂਡ ਦੈਟ ਵਿਲ ਟੇਕ ਅਬਾਊਟ 6 to 8 months ਐਟ ਦ ਲੀਸਟ। ਅਗਰ ਜਦ ਉਹ ਕਾਮਯਾਬ ਹੋ ਜਾਏਗੀ ਫਿਰ ਤੁਸੀਂ PR ਦੀ ਸਟੇਜ 'ਤੇ ਆਓਗੇ। ਜੇਕਰ ਤੁਸੀਂ ਸੋਚੋ ਕਿ ਇੱਕ ਵਾਰ ਹੀ ਤੁਹਾਨੂੰ ਜ਼ਿੰਦਗੀ ਦਾ ਪਹਿਲੀ ਵਾਰ ਟੂਰਿਸਟ ਵੀਜ਼ਾ ਮਿਲ ਗਿਆ ਜੀ, ਅਸੀਂ ਇਹਨੂੰ ਐਕਸਟੈਂਡ ਕਰੀ ਜਾਵਾਂਗੇ, ਅਸੀਂ ਮੁੜ ਕੇ ਜਾਣਾ ਨਹੀਂ, ਕਿਉਂਕਿ ਇੱਥੇ ਰਹਿੰਦੇ ਹੋਏ ਸਾਡੀ ਜਿਹੜੀ PR ਪੂਰੀ ਹੋ ਜਾਏਗੀ। ਦਿਸ ਇਜ਼ ਅ ਰੋਂਗ ਐਡਵਾਈਸ, ਜੋ ਵੀ ਕੋਈ ਏਜੰਟ ਕੰਸਲਟੈਂਟ ਕੋਈ ਐਡਵਾਈਸ ਜਾਂ ਕੋਈ ਵੀ ਦੇ ਰਿਹਾ, ਇਹ ਬਹੁਤ ਹੀ ਗਲਤ ਐਡਵਾਈਸ ਹੈ, ਤੇ ਬਹੁਤ ਹੀ ਰੇਅਰ ਕੇਸਿਸ ਹੈ ਜਿਹੜੇ ਇਸ ਤਰ੍ਹਾਂ ਦੇ ਹੋਣਗੇ ਸਕਸੈਸਫੁਲ। ਪੈਸਾ ਵਿਅਰਥ ਹੋਊਗਾ, ਤੁਹਾਡਾ ਟਾਈਮ ਵੀ ਵੇਸਟ। ਐਬਸੋਲੂਟਲੀ। ਤੇ ਦੂਸਰਾ, ਕ੍ਰੈਡੀਬਿਲਟੀ ਲੂਜ਼ ਕਰਦੇ ਹੋ। ਦੇਖੋ ਇਸ ਤਰ੍ਹਾਂ ਹੈ, ਜੇ ਤੁਸੀਂ ਬਾਰ ਬਾਰ ਆਪਣੇ ਟੂਰਿਸਟ ਵੀਜ਼ਾ ਨੂੰ ਐਕਸਟੈਂਡ ਕਰੋਗੇ, 6 ਮਹੀਨੇ ਇੱਕ ਵਾਰ ਕਰ ਲਿਆ, ਉਹਦੇ ਬਾਅਦ ਫਿਰ ਕਰ ਲਿਆ, ਤੀਸਰੇ ਸਾਲ ਡੇਢ ਸਾਲ ਹੋ ਗਿਆ, ਤੇ ਤੁਹਾਡੀ ਜਿਹੜੀ ਨੋਨ ਇਮੀਗ੍ਰੈਂਟ ਇੰਟੈਂਟ ਸੀ, ਤੁਸੀਂ ਜੀ ਇਹ ਬਰਥਡੇ ਪਾਰਟੀ ਅਟੈਂਡ ਕਰਨ ਆਏ ਸੀ, ਵਟ ਹੈਪਨ ਟੂ ਦੈਟ, ਵਟ ਹੈਪਨ ਟੂ ਯੋਰ ਬਿਜ਼ਨਸ ਐਂਡ ਜੋਬ ਜਿਹੜਾ ਤੁਸੀਂ ਉੱਥੇ ਸ਼ੋਅ ਕਰਕੇ ਆਏ ਸੀ, ਜੀ ਮੇਰੇ ਕੋਲ ਤਾਂ ਛੁੱਟੀ ਨਹੀਂ ਜੀ, ਮੈਂ ਤਾਂ ਹਫ਼ਤੇ 'ਚ ਗਿਆ, ਦੋ ਹਫ਼ਤੇ 'ਚ ਵਾਪਸ ਆ ਗਿਆ, ਵਟ ਹੈਪਨ ਟੂ ਦੈਟ? ਸੋ ਇਟ ਇਜ਼ ਨਾਟ ਅ ਗੁੱਡ ਆਈਡੀਆ। ਹਮੇਸ਼ਾ ਮੇਰੀ ਫਿਲੋਸਫੀ ਹਮੇਸ਼ਾ ਇਹ ਰਹੀ ਹੈ ਕਿ ਇਮੀਗ੍ਰੇਸ਼ਨ ਮਹਿਕਮਾ ਇਸ ਤਰ੍ਹਾਂ ਹੈ ਕਿ ਤੁਹਾਨੂੰ ਸੱਚ ਬੋਲਣਾ ਚਾਹੀਦਾ, ਅਤੇ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਬਿਆਨ ਆਪਣੇ ਕਲੀਅਰ ਕਰਕੇ ਕਰਨਾ ਚਾਹੀਦਾ ਕਿ ਵੀ ਮੇਰੀ ਇੰਟੈਂਸ਼ਨ ਹੈ। ਮੇਰਾ ਖਿਆਲ ਹੈ ਕਿ ਤੁਸੀਂ ਭਾਵੇਂ ਉਹ ਵੀਜ਼ਾ ਆਫਿਸਰ ਇੰਡੀਆ ਹੈ ਜਾਂ ਇੱਥੇ ਇਮੀਗ੍ਰੇਸ਼ਨ ਆਫਿਸਰ ਹੈ, ਅਗਰ ਜੇ ਤੁਸੀਂ ਸਾਫ਼ ਸਾਫ਼ ਜਾ ਕੇ ਉਹਨਾਂ ਨੂੰ ਦੱਸ ਦਿਓ ਭਾਈ ਮੇਰੇ ਕੋਲ ਜੀ 5 ਕਰੋੜ ਹੈ, ਆਮ ਜਸਟ ਗਿਵਿੰਗ ਐਗਜ਼ਾਮਪਲ, 2 ਕਰੋੜ ਹੈ, 1 ਕਰੋੜ ਹੈ, ਮੇਰਾ ਮਕਸਦ ਹੈ ਕਿ ਵੀ ਮੈਂ ਇੱਥੇ ਇਨਵੈਸਟ ਕਰਕੇ ਇਨ ਫਿਊਚਰ ਵਿਦ ਇਨ ਟਾਈਮ ਮੈਂ ਔਨਟਰਪ੍ਰਨਰ ਲੈ ਕੇ ਮੈਂ PR ਲੈਣੀ ਹੈ, ਨਥਿੰਗ ਰੋਂਗ ਇਨ ਇਟ। ਉਹਨਾਂ ਦੀ ਐਪਲੀਕੇਸ਼ਨ ਸਿਸਟਮ ਹੈ, ਕੈਟੇਗਰੀ ਹੈ, ਤੁਸੀਂ ਅਪਲਾਈ ਕਰੋ, ਕੁਆਲੀਫਾਈ ਕਰੋ, ਦੇ ਰਿਸਪੈਕਟ ਯੂ। ਪਰ ਜਿਹੜਾ ਟੂਰਿਸਟ ਵੀਜ਼ਾ ਤੁਸੀਂ ਲਿਆ ਹੈ ਉਹਦੀ ਤਾਂ ਰਿਸਪੈਕਟ ਕਰੋ ਐਟਲੀਸਟ। That's all I'm saying. ਲੈਣੇ ਵੀ ਥੋੜਾ ਇੰਪੇਸ਼ੈਂਟ ਹੋ ਜਾਂਦਾ। I know, I know. ਉਹ ਤਾਂ ਸਾਨੂੰ ਧੀਰਜ ਦੀ ਤਾਂ ਗੱਲ ਹਰੇਕ ਤਾਂ ਦੱਸੀ ਜਾਂਦੀ ਹੈ, ਸੰਤੋਖ, ਸਬਰ ਸਾਰਿਆਂ ਲਈ ਹੈ, ਪਰ
ਇੱਕ ਚੀਜ਼ ਮੈਂ ਕਲੀਅਰ ਕਰਦਾ, ਜਿਹੜਾ ਪਹਿਲੇ ਵੀਡੀਓ ਚ ਮੇਰੇ ਖਿਆਲ ਉਹ ਆਪਣਾ ਜਿਹੜਾ ਐਡ ਆ ਰਿਹਾ ਨਾ ਦੇਸ਼ ਪੰਜਾਬ ਰੇਡੀਓ ਦਾ, ਮੇਰੇ ਖਿਆਲ ਆਪੋਜ਼ਿਟ ਆ ਰਹੇ ਸੀ, ਹੁਣ ਮੇਰਾ ਠੀਕ ਹੋ ਗਿਆ। ਸੋ ਆਈ ਅਪੋਲੋਜਾਈਜ਼ ਕਰ, ਕੋਈ ਇਸ ਤਰ੍ਹਾਂ ਦੀ ਕੋਈ ਤਕਲੀਫ ਕਿਸੇ ਨੂੰ ਹੋਈ ਹੈ, ਹੁਣ ਹੁਣ ਕਲੀਅਰ ਆ ਗਿਆ। ਉਹ ਕਈ ਏਰੀਆ ਤਾਂ ਹੁੰਦਾ ਜੀ ਵੀ ਇਹ ਨਾ ਬੜਾ ਧੋਖੇ ਵਾਲੀ ਗੱਲ ਹੈ ਇਹਦੇ ਚ, ਜਿਹੜੀ ਟੈਕਨੋਲੋਜੀ ਹੈ। ਹਾਂ, ਕਿ ਇਦਾਂ ਦੱਸਣ ਲੱਗ ਪੈਂਦੀ ਹੈ ਬੰਦਾ ਪੱਗ ਵੀ ਪੁੱਠੀ ਬੰਨਦਾ ਤੇ ਉਹ ਨੰਬਰ ਵੀ। ਉਹ ਕਈ ਵਾਰ ਜਿਹੜਾ ਤੁਸੀਂ ਉਹ ਫੋਲੋ ਨਹੀਂ ਕਰੋ, ਜਿਹੜੇ ਕਈ ਵਾਰ ਸਿਕਿਉਰਿਟੀ ਜਾਂ ਕੋਈ ਐਮਰਜੈਂਸੀ ਵਾਲਾ ਆਪੋਜ਼ਿਟ ਲਿਖਿਆ ਹੁੰਦਾ ਕਿ ਵੀ ਪਿਛਲੇ ਵਾਲਾ ਦੇਖ ਕੇ ਪਤਾ ਲੱਗ ਜਾਏਗਾ ਵੀ ਕੋਈ ਐਮਰਜੈਂਸੀ ਆ ਰਹੀ ਹੈ। ਦੇਖੋ ਆਖਰੀ ਕਾਲ ਕਿਹਨਾਂ ਦੀ ਆ ਰਹੀ ਹੈ, ਉਹਨਾਂ ਦੀ ਦੇਖਦੇ। ਬੀਸੀ ਤੋਂ ਆ ਜੀ। ਹੈਲੋ ਦੇਸ਼ ਪੰਜਾਬ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਬੀ? ਹਾਂ ਹਾਂ, ਸਰ ਜੀ, ਆਪਣਾ ਪਹਿਲੇ ਬੈਕਗ੍ਰਾਉਂਡ ਬੋਲੋ, ਪਤਾ ਮਤਲਬ ਕਿਆ ਬੈਕਗ੍ਰਾਉਂਡ ਹੈ ਆਪਕਾ, ਆਪ ਕੌਨ ਸੇ ਕੈਟੇਗਰੀ ਮੇਂ ਹੋ, ਵੀਜ਼ਾ ਕੈਟੇਗਰੀ ਕਿਆ ਆਪਕੀ? स्टडी परमिट पे हो, स्टडी चल रही है, और आप मेरे से पूछ रहे हो कि कितने घंटे काम करना होता है? हाँ, वेकेशंस में फुल टाइम यू कैन वर्क, उस पे आपका देखो लिखा स्टडी। हाँ, ऐसा लिखा नहीं है। सो आई विल गो विथ विथ 40 आवर्स ओनली। एक्चुअली इट्स नॉट इवन 40 आवर्स, इट्स 37.5 आवर्स। या इफ यू गो टू there's no guideline. There was a question, I think somebody else was asking me this question. Main unko sirf itna hi kaha maine ke aapke jo jis college mein aap padh rahe ho, international student advisor honge ya foreign student advisor honge, unse aap written mein lo ye, unko aap email bhejo aur wo email bhejenge jisse ki aapko paas ek written mein confirmation hogi ki itne ghante mere ko kaam karne hai. Agar wo 37 keh rahe hain to 37, 40 keh rahe hain 40. In future agar koi litigation hoti hai, agar koi confusion hoti hai ki immigration kehte hain aapne kitne ghante kaam kiya, so you always can say ki I am in this college and this advisor advised me to do this. At least you have something to shield from. What is the second question? That's right. Medicals are valid for 12 months and it can be used. Yeah. Fir aage expire ho jayega, fir aage jaise PR karte ho, then you have to do it again. What's the question? Yeah, they will give you, if you go to the CIC website, they will give you the site of the local immigration office in Vancouver or wherever you are, where you can do biometrics. It is of course mandatory. Yes, do the fingerprint screening and biometric screening is mandatory now. Yes. Thank you so much. Okay. Thank you. Bye-bye. ਜਿੱਦਾਂ ਟਾਈਮ ਖਤਮ ਹੋ ਰਿਹਾ, ਕਾਲਾਂ ਆ ਰਹੀਆਂ ਮੇਰੇ ਖਿਆਲ ਹੈ, ਉਹ ਇਹ ਵੀ ਲੈ ਲਓ ਕਾਲ, ਆਖਰੀ ਕਾਲ ਲੈ ਲਓ ਮੇਰੇ ਖਿਆਲ। ਠੀਕ ਹੈ ਜੀ। ਹੈਲੋ ਦੇਸ਼ ਪੰਜਾਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਪਾਸਪੋਰਟ ਕੀ ਕਰਾਇਆ? ਕੈਨੇਡੀਅਨ ਪਾਸਪੋਰਟ? ਅੱਛਾ, ਇੰਡੀਅਨ ਪਾਸਪੋਰਟ ਨੂੰ ਕਰਾਇਆ ਫਿਰ? ਹਾਂਜੀ, ਉਹ ਮੇਰੇ ਨਾ ਪਿੰਡ ਦਾ ਨਾਮ ਜਿੱਦਾਂ ਆਰ ਬੀ ਜਗ੍ਹਾ ਐਲ ਓ ਬੀ ਤਾਂ ਆਰ ਜੀ ਹੈ ਨਾ, ਸਪੈਲਿੰਗ ਗਲਤ ਕਰਤੇ? ਇੱਕ
अगर जो स्पेलिंग स्पेलिंग मिस्टेक है ना बस होर तो कोई प्रॉब्लम नहीं है ते बस इमीजिएटली जे तुहानू हुणे पता लग गया पासपोर्ट आ गया हुण पता लग गया जाके ले जाओ दोबारा उहनां नूं पासपोर्ट जे कैनेडा दा नंबर एक है कॉल ਨਹੀਂ ਮੈਨੂੰ ਮੈਨੂੰ ਤਾਜੁਬ ਹੈ ਕਿ ਤੁਹਾਡੇ ਪੁਰਾਣੇ ਪਾਸਪੋਰਟ ਚ ਵੀ ਸਪੈਲਿੰਗ ਮਿਸਟੇਕ ਸੀ ਉਸ ਵਕਤ ਤੁਸੀਂ ਠੀਕ ਨਹੀਂ ਕਰਾਇਆ ਹੁਣ ਮਤਲਬ ਇੰਨੇ ਦੇਰ ਬਾਅਦ ਤੁਹਾਨੂੰ ਰਿਅਲਾਈਜ਼ ਹੋਇਆ पासपोर्ट इथे जरा अपना एक डाउन एडमंटन बोल रहे हो हाँ इथे पासपोर्ट पासपोर्ट ऑफिस है डाउनटाउन कई नाम इस तरह दे हैं जिदा नाम कोई लास्ट नेम है जैसे संजय है कोई संजय कुमार संजय गुप्ता नहीं है सिर्फ संजय मतलब पूरे पासपोर्ट का नाम सिर्फ संजय देयर इज नो लास्ट नेम देयर इज नो मिडिल नेम किसी का नाम में देखिए पासपोर्ट लिखा राजू अच्छा राजू हाँ बस राजू बस फर्स्ट नेम सरनेम नहीं है हुण जद जद वो वीजा अप्लाई करते हैं तो साढ़े तो फॉर्म जेड़े ना दोनों दोनों ही तुम भरोगे तो वह कंप्लीट होंगे काम इंडियन पासपोर्ट की खबर मैं देख कर कई बार हसदा हुंदा पता नहीं किस तरह के नाम चल रहे हैं के शुरू तो ही कलर्क ने वो राजू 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 चल रहा राजू भी मैट्रिक भी राजू बारहवीं भी राजू राजू शर्मा कुमार कुछ ऐड ते करो कि नाम मेरा मुकम्मल बने प्रॉब्लम है इस तरह है कि अगर सपोज मेरे को अगर कोई कोई पी आर अप्लाई कर रहा है लेट अस अज्यूम के कोई एक्सप्रेस एंट्री में पढ़ रहे हैं राजू खाली नाम आ गया हुन जदो बॉक्स आएगा ना कंप्यूटर दा ओदे विच लिखना लास्ट नेम सो आई एम थिंकिंग व्हाट टू राइट सो ये सरकारी जेडी गाइडलाइन है इमिग्रेशन गाइडलाइन है जेकर तुहाडा राजू नहीं है तो सिर्फ राजू राजू ही पाओ राजू राजू वन टू टाइम्स अच्छा हाँ ये है सरकारी देखो मतलब वो है क्योंकि कई बार मैं पहले आज तो कई साल पहला मैं लिखता हूं ना सी कि नो नेम दैट मीन्स माई नेम इज राजू नो नेम व्हाट्स योर लास्ट नेम यू नो नेम No name means N-O-N-A-M-E. जो बॉक्स आएगा जो बॉक्स आएगा दरअसल ना देखो कई ये गल्लां दा पता नहीं हुंदा जे जे तो तुहानूं इत्थे जे पता लग गया भी आ प्रॉब्लम आ रही है इत्थे दा जी बड़ा सौखा काम सी इत्थे तुसीं जाओ अपने ओ इक ओ कहिंदे हुंदे ने भई तुसीं अखबार दे विच कढ़ाओ हांजी ते मैं अपना नाम बदल लिया ते ओ गैजेट दे विच ओनूं रजिस्टर कराओ हरेक थां जिथे सरकारी डीलिंग है
ਸੋ ਉਹਨੂੰ ਇੱਕ ਵਾਰੀ ਰਿਜ਼ੋਲਵ ਕਰ ਲੈਣਾ, ਉਹਦੇ ਥੋੜੇ ਪੈਸੇ ਵੀ ਲੱਗਦੇ ਹੋਣਗੇ ਜ਼ਰੂਰ, ਥੋੜੀ ਐਫਰਟ ਵੀ ਕਰਨੀ ਪੈਂਦੀ ਹੈ, ਪਰ ਉਹ ਮੁਸ਼ਕਲ ਹੱਲ ਹੋ ਜਾਂਦੀ ਹੈ। ਮੈਂ ਤੇ ਐਕਚੁਅਲੀ ਕਿਸੇ ਦਾ ਜੇ ਇੱਕ ਵਰਕ ਪਰਮਿਟ ਅਪਲਾਈ ਕੀਤਾ ਸੀ ਐਜ਼ ਅ ਸਪਾਊਸ ਵਰਕ ਪਰਮਿਟ, ਉਹਨਾਂ ਦਾ ਨਾਮ ਇਸ ਤਰ੍ਹਾਂ ਸੀ, ਆਮ ਜਸਟ ਯੂਜ਼ਿੰਗ ਦ ਵਰਡ ਰਾਜੂ ਬਲਾ, ਉਸ ਤਰ੍ਹਾਂ ਨਾਮ ਇਸ ਤਰ੍ਹਾਂ, ਆਈ ਡੋਨਟ ਵਾਂਟ ਟੇਕ ਦੈਟ ਨੇਮ, ਇਹ ਪਾਪੂਲਰ ਨਾਮ ਹੈ। ਹਾਂ, ਉਹਨਾਂ ਦਾ ਨਾਮ ਵੀ ਪਾਇਆ ਸੀ ਰਾਜੂ ਨੋ ਨੇਮ, ਜੋ ਰਸੀਦ ਆਈ ਨਾ ਜਿਸ ਵਕਤ ਵੀਜ਼ਾ ਅਪਰੂਵ ਹੋਇਆ ਉਹਨਾਂ ਦੇ ਵੀਜ਼ਾ ਚ ਵੀ ਸਿਰਫ ਰਾਜੂ ਹੀ ਲਿਖਿਆ ਸੀ, ਬਸ ਦੇ ਵਾਸ ਨੋ ਨੇਮ, ਸੋ ਦੇ ਨੋ ਕਿ ਨੋ ਨੇਮ ਮੀਨਸ ਦੇ ਹੈਵ ਨੋ ਨੇਮ। ਬੈਠੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਵਾਲ ਪੁੱਛਣਾ ਸੀ, ਨਹੀਂ ਤੇ ਹੁਣ ਅਗਲੇ ਹਫਤੇ ਤਾਂ ਤੁਹਾਨੂੰ ਵੇਟ ਕਰਨੀ ਪੈਣੀ, ਅਜੇ ਸੁਭਦੀਪ ਵੀ ਪੁੱਛ ਰਹੇ। ਸੋ ਦੋਸਤੋ ਥੈਂਕ ਯੂ ਵੈਰੀ ਮਚ ਤੇ ਖੁਦਾ ਹਾਫਿਜ਼ ਤੇ ਸਲਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।